ਮੈਂ ਹੋਣ ਤਾਂ ਹੁਣੇ ਹੀ ਲੱਗਿਆ ਸੀਗਾ, ਸਕੂਟਰੀ ਲੱਗੀ ਸੀ ਸਲਿੱਪ ਹੋਣ। ਭਗਤਾਂ ਪੌੜੀ ਪੌੜੀ ਚੜ੍ਹਦਾ ਜਾ ਅਤੇ ਵਾਹਿਗੁਰੂ ਵਾਹਿਗੁਰੂ ਕਰਦਾ ਜਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਬਜ਼ੁਰਗਾਂ ਨੂੰ, ਬੱਚਿਆਂ ਨੂੰ, ਮਾਵਾਂ ਨੂੰ, ਮੇਰੇ ਦੋਸਤਾਂ ਨੂੰ, ਭੈਣਾਂ ਅਤੇ ਭਰਾਵਾਂ ਨੂੰ। ਆਪਾਂ ਘੁੰਮ ਰਹੇ ਹਾਂ ਜੀ ਪੰਚਮੜੀ, ਅਤੇ ਪੰਚਮੜੀ ਦੇ ਵਿੱਚ ਆਪਾਂ ਦੋ ਪੁਆਇੰਟ ਦੇਖ ਲਿਆ, ਇੱਕ ਦਾ ਨਾਂ ਹਾਂਡੀ ਕੋ ਅਤੇ ਦੂਜਾ ਆ ਜਿੱਥੇ ਬੈਠ ਕੇ ਮੈਂ ਮਜ਼ੇ ਲੈ ਰਿਹਾ ਚਨਿਆਂ ਦੇ। ਅਤੇ ਇਹਨੂੰ ਕਹਿੰਦੇ ਆ ਜੀ ਪ੍ਰਿਆਦਰਸ਼ਨੀ ਵਿਊ ਪੁਆਇੰਟ। ਇੱਥੋਂ ਹੁਣ ਪੌਣੇ ਚਾਲੇ, ਅਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਗੇ ਪੰਚਮੜੀ ਦੇ ਹੋਰ ਅੱਛੀਆਂ ਦੇਖਣ ਯੋਗ ਥਾਵਾਂ ਦੇ ਉੱਤੇ। ਆ ਜਾਓ ਫਿਰ ਚੱਲੀਏ ਬਾਈ ਜੀ। ਆ ਜਿਹੜੇ ਬਾਈ ਤੋਂ ਮੈਂ ਲਏ ਆ ਛੋਲੇ, ਇਹ ਨਾਲ ਗੱਲ ਕਰ ਰਿਹਾ ਸੀ ਮੈਂ। ਬਈ ਸ਼ੇਰਾਂ ਦੀ ਇੱਥੇ ਕਿੰਨੀ ਕੁ ਸੰਖਿਆ? ਉਹ ਕਹਿੰਦਾ ਇੱਥੇ ਥੋੜ੍ਹੀ ਹੈ ਇਸ ਏਰੀਏ 'ਚ, ਦਿਨੇ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਕੋਈ, ਤੁਹਾਨੂੰ ਦੁੱਖ ਦਿਖ ਜੇ, ਪਰ ਰਾਤ ਦਾ ਉਹਦਾ ਕੋਈ ਭਰੋਸਾ ਨਹੀਂ। ਇਹ ਕਹਿੰਦਾ 5-6 ਵਜੇ ਇੱਥੋਂ ਤੁਰ ਜਾਈਦਾ ਘਰਾਂ ਨੂੰ, ਇਹ ਪੰਚਮੜੀ ਤੋਂ ਸੀਗਾ, ਅਤੇ ਇਸ ਕਰਕੇ ਦਿਨੇ ਕੋਈ ਚੱਕਰ ਨਹੀਂ ਗਾ, ਤੁਰੇ ਫਿਰੋ। ਅੱਜ ਤੱਕ ਕਿਸੇ ਨੂੰ ਕੋਈ ਸ਼ੇਰ ਨਹੀਂ ਇੱਥੇ ਦਿਖਿਆ ਸਵੇਰੇ, ਰਾਤ ਨੂੰ ਜਿਹੜੇ ਕਈ ਬੰਦੇ ਦੱਸਦੇ ਉਹਨਾਂ ਨੂੰ ਰਾਤ ਨੂੰ ਦਿਖਿਆ ਦੁਖਿਆ ਹੈਗਾ, ਫੋਰੈਸਟ ਡਿਪਾਰਟਮੈਂਟ ਵਾਲੇ ਰਾਊਂਡ ਰੂੰਡ ਲਾਉਂਦੇ ਆ ਉਹਨਾਂ ਨੂੰ ਸ਼ਾਇਦ ਦਿਖ ਜਾਂਦਾ ਹੋਵੇ। ਇੱਥੋਂ ਇੱਕ ਸਤਪੁੜਾ ਰੇਂਜ ਹੈ ਜਿਹੜੀ ਸਾਰੀ ਪਰਬਤ ਪਠਾਰੀ ਪਰਬਤੀ ਸ਼੍ਰੰਖਲਾ ਇਹਦੀ ਹੈ ਨਾ, ਇਹ ਸਤਪੁੜਾ ਦੇ ਪਹਾੜ ਹੈ, ਸਤਪੁੜਾ ਰੇਂਜ ਕਹਿ ਲਈਏ। ਇੱਥੇ ਇੱਕ ਮੰਡਈ ਨਾਂ ਦੀ ਜਗ੍ਹਾ ਕਹਿੰਦਾ ਮੰਡਈ, ਉੱਥੇ ਸ਼ੇਰਾਂ ਦੀ ਸਭ ਤੋਂ ਜ਼ਿਆਦਾ ਸੰਖਿਆ ਮੰਡਈ ਹੈ। ਉਹ 100 ਕਿਲੋਮੀਟਰ ਹੋਊ ਕਹਿੰਦੇ ਪੰਚਮੜੀ ਤੋਂ, ਪਰ ਉਹਦਾ ਰਾਸਤਾ ਪਤਾ ਨਹੀਂ ਕਿੱਧਰ ਹੈ, ਉਹ ਫਿਰ ਕਦੇ ਟਰਾਈ ਕਰਾਂਗੇ। ਟਾਈਗਰ ਤਾਂ ਇੱਕ ਰਾਜਸਥਾਨ ਦੇ ਜਿਹੜੇ ਰਣਥੰਬੋਰ ਜੰਗਲ ਆ ਉੱਥੇ ਵੀ ਹੈਗੇ, ਇੱਕ ਜਿਮ ਕਾਰਬੇਟ ਆ ਉੱਥੇ ਉੱਤਰਾਖੰਡ ਦੇ ਵਿੱਚ ਉੱਥੇ ਵੀ ਹੈਗੇ ਆ, ਬੰਗਾਲੀ ਟਾਗਰੇ ਟਾਈਗਰ ਆ ਜਿਹੜੇ ਉੱਧਰ ਹੈਗੇ ਆ ਬੰਗਾਲ ਵਾਲੀ, ਅਤੇ ਜਿਹੜੇ ਆਪਣੇ ਬੱਬਰ ਸ਼ੇਰ ਜਿਹਨਾਂ ਨੂੰ ਕਹਿੰਦੇ ਸ਼ੇਰ ਆ ਉਹਨਾਂ ਦੀ ਜ਼ਿਆਦਾ ਸੰਖਿਆ ਉੱਥੇ ਆ, ਗੁਜਰਾਤ ਦੇ ਵਿੱਚ ਹੈਗਾ ਗਿਰ ਫੋਰੈਸਟ GIR, ਉੱਥੇ ਏਸ਼ੀਆਈ ਸ਼ੇਰ ਮਿਲਦੇ ਆ। ਅਤੇ ਜਿਹੜੇ ਮੋਦੀ ਸਾਹਿਬ ਨੇ ਲਿਆ ਕੇ ਉੱਥੋਂ ਛੱਡੇ ਆ ਪਿੱਛੇ ਜੇ, ਉਹ ਕੁਨੋ ਨੈਸ਼ਨਲ ਪਾਰਕ ਆ, ਉਹ ਵੀ ਮੱਧ ਪ੍ਰਦੇਸ਼ 'ਚ ਹੀ ਹੈ, ਚੀਤੇ ਜਿਨ੍ਹਾਂ ਦੇ ਉੱਤੇ ਡੋਟ ਹੁੰਦੇ ਆ ਚਿੱਟੇ ਕਾਲੇ ਕਾਲੇ ਜੇ, ਉਹ ਚੀਤੇ ਹੁੰਦੇ ਆ, ਉਹ ਹਲਕੇ ਹੁੰਦੇ ਆ, ਭੱਜਣ ਦੇ ਵਿੱਚ ਤੇਜ਼ ਹੁੰਦੇ ਆ, ਸਪੀਡ ਉਹਨਾਂ ਦੀ ਲਗਭਗ 100 ਕਿਲੋਮੀਟਰ ਦੇ ਬਰਾਬਰ ਹੋ ਜਾਂਦੀ ਹੈ। ਓਕੇ, ਮਿਲਦੇ ਹਾਂ ਹੁਣ ਅਗਲੇ ਪੁਆਇੰਟ 'ਤੇ। ਜ਼ਿੰਦਗੀ ਇੱਕ ਸਫ਼ਰ ਹੈ ਸੁਹਾਨਾ, ਯਹਾਂ ਕੱਲ ਕਿਆ ਹੋ ਕਿਸਨੇ ਜਾਣਾ, ਜ਼ਿੰਦਗੀ ਇੱਕ ਸਫ਼ਰ ਹੈ ਸੁਹਾਨਾ, ਯਹਾਂ ਕੱਲ ਕਿਆ ਹੋ ਕਿਸਨੇ ਜਾਣਾ। ਅਤੇ ਇਹੀ ਗਾਣਾ ਜੇ ਪੰਜਾਬੀ 'ਚ ਗਾਉਣਾ ਹੋਵੇ ਨਾ, ਚਲੋ ਗਾ ਕੇ ਵੇਖਦੇ ਹਾਂ। ਜ਼ਿੰਦਗੀ ਇੱਕ ਸਫ਼ਰ ਹੈਗਾ ਸੋਹਣਾ, ਇੱਥੇ ਕੱਲ ਕੀ ਪਤਾ ਨਹੀਂ ਹੋਣਾ, ਨਹੀਂ ਜ਼ਿੰਦਗੀ ਇੱਕ ਸਫ਼ਰ ਹੈਗਾ ਸੋਹਣਾ, ਇੱਥੇ ਕੱਲ ਪਤਾ ਨਹੀਂ ਕੀ ਹੋਣਾ, ਜ਼ਿੰਦਗੀ ਇੱਕ ਸਫ਼ਰ ਹੈਗਾ ਸੋਹਣਾ, ਇੱਥੇ ਕੱਲ ਪਤਾ ਨਹੀਂ ਕੀ ਹੋਣਾ। ਹੋਣ ਤਾਂ ਹੁਣੇ ਹੀ ਲੱਗਿਆ ਸੀਗਾ, ਸਕੂਟਰੀ ਲੱਗੀ ਸੀ ਸਲਿੱਪ ਹੋਣ। ਹੱਸਦੇ ਗਾਉਂਦੇ ਜਿੱਥੋਂ ਵੀ ਲੰਘੇ, ਲੋਕਾਂ ਨਾਲ ਐਵੇਂ ਬਾਲੇ ਲਈ ਨਾ ਪੰਗੇ, ਹੱਸਦੇ ਗਾਉਂਦੇ ਜਿੱਥੋਂ ਵੀ ਲੰਘੇ, ਦੁਨੀਆਂ ਦੇ ਨਾਲ ਲਈ ਨਾ ਪੰਗੇ, ਤੈਨੂੰ ਪੈ ਜੇ ਨਾ ਫੇਰ ਪਛਤਾਉਣਾ, ਇੱਥੇ ਕੱਲ ਕੀ ਪਤਾ ਨਹੀਂ ਹੋਣਾ, ਇੱਥੇ ਪਤਾ ਨਹੀਂ ਕੱਲ ਕੀ ਇਹ ਹੋਣਾ।
ਪ੍ਰਿਯਦਰਸ਼ਨੀ ਜਗ੍ਹਾ ਜਿਹੜੀ ਸੀ ਪੁਆਇੰਟ ਸੀ ਉੱਥੋਂ ਆ ਗਏ ਹੁਣ ਜਿਹੜੀ ਜਗ੍ਹਾ 'ਤੇ ਇੱਥੇ ਸਕੂਟੀ ਪਾਰਕ ਕਰਨੀ ਪੈਂਦੀ ਹੈ। ਵੈਸੇ ਸੜਕ ਜਾ ਸਕਦੀ ਇੱਥੇ ਪਰ ਸਕੂਟੀ ਲਿਜਾਣੀ ਅਲਾਊਡ ਨਹੀਂ ਹੈ ਕਹਿੰਦੇ। ਅਤੇ ਜਿਹੜੀਆਂ ਜਿਪਸੀਆਂ ਵਾਲੇ ਉਹ ਵੀ ਨੀਚੇ ਜਾ ਕੇ ਕਾਰਾਂ ਵਾਲੇ ਉੱਥੇ ਪਾਰਕ ਕਰਦੇ ਆ। ਅਤੇ ਇੱਥੇ ਪਰਚੀ ਫੀਸ ਜਿਹੜੀ ਇਹਨੇ ਲਈ ਹੈ 20 ਰੁਪਏ। ਹੁਣ ਇੱਧਰ ਨੂੰ 2 ਪੁਆਇੰਟ ਆ ਕਹਿੰਦਾ, ਇੱਕ ਤਾਂ 3 ਕਿਲੋਮੀਟਰ ਪੁਆਇੰਟ ਆ ਅਤੇ ਇੱਕ ਹੈਗਾ 3 ਕਿਲੋਮੀਟਰ ਪੁਆਇੰਟ ਆ ਜਿਹੜਾ ਉਹਦਾ ਨਾਂ ਹੈਗਾ ਚੌੜਾਗੜ੍ਹ, ਅਤੇ ਜਿਹੜਾ ਪਹਿਲਾਂ ਆਉਣਾ ਪੁਆਇੰਟ ਉਹਦਾ ਨਾਂ ਹੈਗਾ ਗੁਪਤ ਮਹਾਂਦੇਵ। ਉਹ ਸ਼ਾਇਦ ਧਾਰਮਿਕ ਹੈ, ਮੰਦਰ ਹੈ, ਮੰਦਰ ਹੋਊਗਾ ਕਿਉਂਕਿ ਮਹਾਂਦੇਵ ਦਾ ਨਾਮ ਹੈ ਤਾਂ ਮੰਦਰ ਤਾਂ ਸ਼ਾਇਦ ਹੋਣਾ ਹੀ ਹੈ। ਆਜੋ ਵੇਖਦੇ ਹਾਂ ਫਿਰ ਆਪਦੇ ਵੀਰ ਸਨਾਵਰਪ੍ਰੀਤ ਸਿੰਘ ਨਾਲ। ਅਤੇ ਜੇ ਬਈ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗਦੀ ਹੈ ਤਾਂ ਕਿਰਪਾ ਕਰਕੇ ਲਾਈਕ ਅਤੇ ਸ਼ੇਅਰ ਕਰ ਦਿਆ ਕਰੋ। ਜੇ ਹੋਰ ਕਿਰਪਾ ਕਰਨੀ ਹੋਵੇ ਬਾਈ ਜੀ ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ। ਉਹ ਕਲਕੱਤਾ ਵਾਲੇ ਅੰਕਲ ਫਿਰ ਮਿਲੇ ਸੀ ਇੱਥੇ, ਉਹਨਾਂ ਦੇ ਨਾਲ ਜਿਹੜਾ ਉੱਥੋਂ ਆਇਆ ਹੋਇਆ ਛੱਤੀਸਗੜ੍ਹ ਤੋਂ ਇੱਕ ਬੰਦਾ, ਉਹ ਵੀ ਦੁਬਾਰਾ ਮਿਲਿਆ ਜਿਨ੍ਹਾਂ ਨੂੰ ਆਪਾਂ ਉੱਥੇ ਮਿਲੇ ਸੀਗੇ, ਕਿਹੜਾ ਸੀ ਹਾਂਡੀ ਕੋ ਮਿਲੇ ਸੀ। ਉਹ ਦੋਵਾਂ ਨੇ ਮੈਨੂੰ ਕੋਲ ਬੁਲਾਇਆ ਅਤੇ ਕਹਿੰਦੇ ਬਈ ਸਾਨੂੰ ਆਪਦੇ ਚੈਨਲ ਦਾ ਨਾਮ ਦੱਸੋ। ਫਿਰ ਮੈਂ ਉਹਨਾਂ ਨੂੰ ਨੋਟ ਕਰਵਾ ਕੇ ਆਇਆ ਚੈਨਲ, ਅਤੇ ਤੁਹਾਡੀ ਕਿਰਪਾ ਦੇ ਨਾਲ ਜਿਹੜੀਆਂ ਪਹਿਲਾਂ ਵੀਡੀਓ ਬਣੀਆਂ ਹੋਈਆਂ ਉਹਨਾਂ ਨੂੰ ਤੁਸੀਂ ਸਬਸਕ੍ਰਾਈਬ ਕੀਤਾ ਕਈ ਬੰਦਿਆਂ ਨੇ, ਅਤੇ ਜਿਹਦੇ ਕਰਕੇ ਯੂਟਿਊਬ ਵਾਲਾ ਜਿਹੜਾ ਐਲਗੋਰਿਦਮ ਹੈ ਜੋ ਵੀ ਉਹਨੂੰ ਕਹਿੰਦੇ ਆ ਉੱਪਰ ਲਿਆ ਦਿੰਦਾ ਵੀਡੀਓ, ਅਤੇ ਫਿਰ ਕੰਟੈਂਟ ਅੱਛਾ ਸਾਡਾ ਦੇਣਾ ਫਰਜ਼ ਬਣਦਾ ਹੁੰਦਾ। ਤੁਹਾਨੂੰ ਇੰਟਰਟੇਨ ਵੀ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ। ਉਹ ਅੰਕਲ ਨੂੰ ਨਹੀਂ ਕਹਿੰਦੇ ਵੀ ਮੈਂ ਤੁਹਾਡੇ ਚੈਨਲ ਨੂੰ ਸਬਸਕ੍ਰਾਈਬ ਕਰੂੰਗਾ। ਮੈਂ ਕਿਹਾ ਅਸੀਂ ਪੰਜਾਬੀ ਦੇ ਵਿੱਚ ਸਾਰਾ ਕੁਛ ਬੋਲਦੇ ਹਾਂ ਉਹ 'ਚ। ਉਹ ਕਹਿੰਦਾ ਆਈ ਲਾਈਕ ਪੰਜਾਬੀ, ਆਈ ਲਿਸਨ, ਆਈ ਲਵ ਟੂ ਲਿਸਨ ਪੰਜਾਬੀ, ਦੈਟ ਇਜ਼ ਵਾਈ ਮੈਨੂੰ ਪੰਜਾਬੀ ਉੱਤੇ ਮਾਣ ਹੈ। ਅਮਰੂਦ ਹੈ, ਅਮਰੂਦ ਇਹ ਲਾਈਨ ਲੱਗੀ ਹੈ ਜੇ ਲੰਮੀ ਮੰਦਰ 'ਚ ਮੱਥਾ ਟੇਕਣ ਦੀ, ਅਤੇ ਆਪਾਂ ਵੀ ਨਿਯਮਾਂ ਦੇ ਪਾਲਣ ਨੂੰ ਧਿਆਨ ਵਿੱਚ ਰੱਖਦੇ ਹੋਏ ਲਾਈਨ ਦੇ ਵਿੱਚ ਰੁਕ ਗਏ। ਨੇੜੇ ਜਾ ਕੇ ਫਿਰ ਤੁਹਾਨੂੰ ਭੋਲੇਨਾਥ ਜੀ ਦੇ ਕਰਾਉਣੇ ਦਰਸ਼ਨ। ਇਹਨੂੰ ਕਹਿੰਦੇ ਗੁਪਤ ਮਹਾਂਦੇਵ, ਗੁਪਤ ਮਹਾਂਦੇਵ ਹੈ ਇੱਥੇ ਜਗ੍ਹਾ ਦਾ ਨਾਮ। ਲਓ ਵੀ ਮਿੱਤਰੋ, ਮੈਂ ਹੁਣ ਆ ਗਿਆ ਹੈਗਾ ਗੁਪਤ ਮਹਾਂਦੇਵ ਤੋਂ ਅੱਗੇ। ਉੱਥੇ ਲਾਈਨ ਲੰਬੀ ਸੀ ਅਤੇ ਮੈਂ ਫਿਰ ਸੋਚਿਆ ਵੀ ਨਾ ਉੱਥੇ ਖੜੀਏ, ਅਤੇ ਆਹ ਵੀਰ ਜਿਹੜਾ ਮੇਰੇ ਨਾਲ ਤੁਰਿਆ ਜਾ ਰਿਹਾ ਇਹ ਇੱਥੋਂ ਮੈਂ ਲਿਆ ਇੱਕ ਗਾਈਡ। ਜੇ ਤੁਸੀਂ ਧੁਰ ਤੱਕ ਜਾਣਾ ਕਹਿੰਦੇ, ਇੱਕ ਤਾਂ ਜਿਹੜੇ ਬਾਂਦਰ ਹੈ ਉਹ ਬੜੇ ਖਰੂਦੀ ਹੈ, ਕਈ ਵਾਰੀ ਕਾਟ ਵੀ ਲੇਤੇ ਭਾਈ ਬੋਲਦਾ, ਔਰ ਦੂਜੀ ਗੱਲ ਇਹ ਹੈ ਵੀ ਇਹ ਸ਼ੋਰਟਕੱਟ ਰਸਤੇ ਤੋਂ ਕਹਿੰਦਾ ਮੈਂ ਲੈ ਕੇ ਜਾਊਂਗਾ, ਅਤੇ ਜਿੱਥੇ ਮੈਂ ਜਾ ਰਿਹਾ ਇੱਥੇ ਪਹੁੰਚਣ 'ਤੇ ਲੱਗਣਾ ਹਜੇ ਡੇਢ ਘੰਟਾ ਲੱਗੇਗਾ ਬੋਲਦਾ, ਔਰ ਇੱਕ ਘੰਟਾ ਲੱਗੂਗਾ ਆਪਾਂ ਨੂੰ ਵਾਪਸ ਆਉਣ 'ਤੇ, ਮਤਲਬ 2.5 ਘੰਟੇ ਦਾ ਰਸਤਾ ਹੈ। ਔਰ ਇਸੇ ਬਾਤ ਕਰਵਾਤਾ ਹੂੰ ਮੈਂ ਆਪ ਸਭ ਕੀ। ਔਰ ਬਾਈ ਕਿਆ ਹਾਲ ਹੈ, ਕਿਆ ਨਾਮ ਹੈ? ਅਨਿਲ, ਕਹਾਂ ਸੇ ਆਤੇ ਹੋ ਆਪ 8 ਕਿਲੋਮੀਟਰ ਚੱਲ ਕੇ? ਨਾਂਦੀਆ ਗਾਓ ਹੈ ਯਹਾਂ ਪੇ, ਵਹਾਂ ਸੇ ਚੱਲ ਕੇ ਬਾਈ ਕਹਿੰਦਾ ਮੈਂ ਆਉਣਾ, ਅਤੇ ਵਿਦ ਫੈਮਿਲੀ ਕਹਿੰਦਾ ਵੱਧ ਟਾਈਮ ਲੱਗਦਾ, ਹੋ ਸਕਦਾ ਆਪਾਂ ਨੂੰ ਘੱਟ ਟਾਈਮ ਲੱਗੇ ਕਿਉਂਕਿ ਬੱਚੇ ਹੁੰਦੇ ਆ ਨਾਲ। ਜਦੋਂ ਬਾਈ ਨੇ ਪਹਿਲਾਂ 500 ਰੁਪਈਆ ਆਖਿਆ ਸੀ ਮੈਨੂੰ, ਥੋੜ੍ਹੀ ਜੀ ਇਹਦੀ ਅਤੇ ਮੇਰੀ ਦੋਵਾਂ ਦੀ ਸਾਂਝੇਦਾਰੀ ਨਾਲ ਰੇਟ ਇਹ ਘੱਟ ਗਿਆ, ਕੁਛ ਮੈਨੂੰ ਵਧਣਾ ਪਿਆ, ਅਤੇ ਸਾਡੀ ਡੀਲ 300 ਰੁਪਏ ਦੇ ਵਿੱਚ ਹੋ ਗਈ ਹੈ। ਅਤੇ ਹੁਣ ਚੱਲਦੇ ਹਾਂ ਫਿਰ, ਹੌਲੀ ਹੌਲੀ ਤੁਹਾਡੇ ਨਾਲ ਗੱਲਾਂ ਕਰਦੇ ਜਾਵਾਂਗੇ। ਓਕੇ, ਰਸਤੇ ਮੈਂ ਆਏਗਾ, ਮਤਲਬ ਉਸ ਅਲੱਗ ਸੇ ਰਸਤਾ ਹੋਗਾ ਕੋਈ ਜਾਤਾ? ਠੀਕ ਹੈ, ਅੱਛਾ 1665 ਸੀਡੀ ਵਹਾਂ ਜਬ ਪਹੁੰਚੇਗੇ ਵਹਾਂ ਚੜ੍ਹ ਕੇ ਕੋਈ ਰਸਤੇ ਮੇਂ ਜੋ ਚੜ੍ਹ ਰਹੇ ਹੈ।
ਓਕੇ ਓਕੇ 1665 ਸੀੜੀਆਂ ਇਹਦੇ ਪੌੜੀਆਂ ਉਹ ਦੱਸੂਗਾ ਕਿੱਥੋਂ ਸ਼ੁਰੂ ਹੁੰਦੀਆਂ ਇੱਥੋਂ ਸ਼ੁਰੂ ਹੁੰਦੀਆਂ ਪਹਿਲਾਂ ਇਹ ਨੰਬਰ 'ਤੇ ਪੌੜੀਆਂ 1665 ਦੀ ਗੱਲ ਕਰਦੇ ਸੀ ਜਿਹੜੀਆਂ ਇੱਥੋਂ ਸ਼ੁਰੂ ਹੁੰਦੀਆਂ ਪਹਿਲੀ ਪਾਇਰੀ ਚੌਰਾਗੜ੍ਹ ਮੰਦਿਰ ਮਾਰਗ ਅਤੇ ਵਾਨਰ ਸੈਨਾ ਵੀ ਬਹੁਤ ਇੱਥੇ ਜਿਹੜੀ ਉੱਦਮ ਮਚਾਉਣ ਵਾਲੀ ਭਗਤਾਂ ਪੌੜੀ ਪੌੜੀ ਚੜ੍ਹਦਾ ਜਾ ਅਤੇ ਵਾਹਿਗੁਰੂ ਵਾਹਿਗੁਰੂ ਕਰਦਾ ਜਾ।